ਸੁਬਾਹ ਦਾ ਬਾਈ ਇਹਨਾਂ ਦਾ ਪ੍ਰੋਸੈਸ। ਫਾਸਟ ਬਰੀਡਿੰਗ ਕਰੀ ਆ ਆਪਣੇ ਕੋਲ। ਆ ਯੈਲੋ ਹੀ ਫੀਮੇਲ ਆ ਮੇਲ ਆ ਗ੍ਰੀਨ। ਫਾਸਟ ਬਰੀਡਿੰਗ ਆ ਮਟਕੀ ਚਾਂਡੇ ਧਰੇ ਆ। ਵਾਈਟ ਮੇਲ ਆ ਤੇ ਨੀਲੀ ਫੀਮੇਲ ਆ ਫੀਮੇਲ ਵੀ ਆਂਡੇ ਤਿਆਰ ਆ। ਇਹਦੇ ਨਾਲ ਵੀ ਗ੍ਰੀਨ ਮੇਲ ਆ ਬੈਠਾ ਦਾਣੇ वाले पर। बाकी आ दो बचे फिर रहे ने चिक्स, ग्रीन चिक्स कड्डे, एक खंडे फंगा वाला।